हेलो एवरीवन वेलकम टू श्री शॉकर्स योर स्टडी बिकम्स ईजियर। तो बहुत ही इंपॉर्टेंट एंड बहुत ज़रूरी इन्फॉर्मेशन जी 3704 मास्टर काडर ਦੇ ਨਾਲ ਰਿਲੇਟਡ ਆਪਣੇ ਪਾਸ ਆਈ ਹੈ ਜੀ। ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਕਿਉਂਕਿ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਇਹਦੇ ਵਿੱਚ ਦਿੱਤੀ ਗਈ ਹੈ। ਫਿਲਹਾਲ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਜਿਸ ਦੇ ਵਿੱਚ ਆਪਣਾ ਵਿਸ਼ਾ ਹੈਗਾ ਨਵ ਨਿਯੁਕਤ ਅਧਿਆਪਕਾਂ ਦੀ ਟ੍ਰੇਨਿੰਗ। ਤਾਂ ਨਵ ਨਿਯੁਕਤ ਅਧਿਆਪਕਾਂ ਦੀ ਟ੍ਰੇਨਿੰਗ ਦੇ ਰਿਲੇਟਡ ਇਹ ਪੂਰਾ ਲੈਟਰ ਹੈ, ਧਿਆਨ ਨਾਲ ਸੁਣਿਓ ਇਸ ਲੈਟਰ ਨੂੰ, ਜਿਹਦੇ ਵਿੱਚ ਲਿਖਿਆ ਗਿਆ ਹੈ ਜੀ ਸਕੂਲ ਸਿੱਖਿਆ ਵਿਭਾਗ ਵੱਲੋਂ 3704 ਵੱਖ-ਵੱਖ ਵਿਗਿਆਨ, ਗਣਿਤ, ਅੰਗਰੇਜ਼ੀ, ਸਮਾਜਿਕ ਵਿਗਿਆਨ, ਹਿੰਦੀ, ਪੰਜਾਬੀ ਵਿਸ਼ੇ ਦੇ ਅਧਿਆਪਕਾਂ ਦੀ ਨਿਯੁਕਤੀ ਕੀਤੀ ਗਈ ਹੈ। ਇਹਨਾਂ ਨਵਨਿਯੁਕਤ ਅਧਿਆਪਕਾਂ ਦੀ 4 ਰੋਜ਼ਾ ਫਿਜ਼ੀਕਲ ਟ੍ਰੇਨਿੰਗ ਹੇਠ ਲਿਖੇ ਅਨੁਸਾਰ ਕਰਵਾਈ ਜਾਣੀ ਹੈ। ਤਾਂ 4 ਦਿਨ ਦੀ ਫਿਜ਼ੀਕਲ ਟ੍ਰੇਨਿੰਗ ਜਿਹੜੀ ਤੁਹਾਡੀ ਕਰਵਾਈ ਜਾਏਗੀ, ਮਤਲਬ ਤੁਹਾਡੀ ਆਫੀਸ਼ੀਅਲ ਜਿਹੜੀ ਤੁਹਾਡੀ ਹੈ ਉਹ ਆਫਲਾਈਨ ਟ੍ਰੇਨਿੰਗ ਜਿਹੜੀ ਇੱਥੇ ਲੱਗੇਗੀ। ਟ੍ਰੇਨਿੰਗ ਮਿਤੀ ਜਿਹੜੀ ਹੈ 19 ਮਾਰਚ, 20 ਮਾਰਚ, 22 ਮਾਰਚ ਤੇ 23 ਮਾਰਚ, ਇਹ 4 ਦਿਨ ਤੁਹਾਡੀ ਟ੍ਰੇਨਿੰਗ ਰਹੇਗੀ। ਤੇ ਟ੍ਰੇਨਿੰਗ ਦਾ ਸਮਾਂ ਜਿਹੜਾ ਹੈਗਾ ਉਹ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਦਾ ਹੋਏਗਾ। ਤਾਂ 19, 20, 22, 23 4 ਦਿਨ ਤੁਹਾਡੀ ਟ੍ਰੇਨਿੰਗ ਫਿਜ਼ੀਕਲ ਟ੍ਰੇਨਿੰਗ ਲੱਗੇਗੀ ਤੇ 9 ਤੋਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ। ਨਾਲ ਹੀ ਤੀਸਰਾ ਪੁਆਇੰਟ ਇੱਥੇ ਦਿੱਤਾ ਹੋਇਆ, ਇਹ ਟ੍ਰੇਨਿੰਗ ਡੀਐਮਐਸ ਸਟੇਟ ਰਿਸੋਰਸ ਪਰਸਨਸ ਅਤੇ ਰਿਸੋਰਸ ਟੀਚਰਸ ਜੋ ਕਿ ਸਟੇਟ ਪੱਧਰ ਤੇ ਪਹਿਲਾਂ ਟ੍ਰੇਨਿੰਗ ਪ੍ਰਾਪਤ ਕਰ ਚੁੱਕੇ ਹਨ ਵੱਲੋਂ ਦਿੱਤੀ ਜਾਵੇਗੀ। ਤਾਂ ਡੀਐਮਐਸ ਸਟੇਟ ਰਿਸੋਰਸ ਪਰਸਨਸ ਅਤੇ ਰਿਸੋਰਸ ਟੀਚਰਸ ਜਿਹੜੇ ਆਲਰੇਡੀ ਟ੍ਰੇਨਿੰਗ ਪ੍ਰਾਪਤ ਕਰ ਚੁੱਕੇ ਆ ਉਹ ਤੁਹਾਨੂੰ ਇੱਥੇ ਟ੍ਰੇਨਿੰਗ ਦੇਣਗੇ। ਤੇ ਨਾਲ ਹੀ 4th ਪੁਆਇੰਟ ਹੈ ਨਵਨਿਯੁਕਤ ਅਧਿਆਪਕਾਂ ਦੀ ਟ੍ਰੇਨਿੰਗ ਲਈ ਵਿਭਾਗ ਵੱਲੋਂ ਵਿਸ਼ਾਵਾਰ ਸ਼ਡਿਊਲ ਤਿਆਰ ਕੀਤਾ ਗਿਆ ਹੈ। ਆਪਾਂ ਤੁਹਾਨੂੰ ਸ਼ਡਿਊਲ ਦਿਖਾਵਾਂਗੇ ਸਾਰਾ। ਸਮੂਹ ਅਧਿਆਪਕ 29 ਸ਼ਡਿਊਲ ਦੇ ਅਨੁਸਾਰ ਹੀ ਟ੍ਰੇਨਿੰਗ ਵਿੱਚ ਹਾਜ਼ਰ ਹੋਣਗੇ। ਨਾਲ 5th ਪੁਆਇੰਟ ਹੈ ਕਿ ਤੁਹਾਨੂੰ ਕੋਵਿਡ-19 ਦੀ ਸਾਰੀਆਂ ਹਦਾਇਤਾਂ ਨੂੰ ਫੋਲੋ ਕਰਨਾ ਹੈ। 6th ਪੁਆਇੰਟ ਹੈ ਇਸ ਟ੍ਰੇਨਿੰਗ ਲਈ ਅਧਿਆਪਕਾਂ ਨੂੰ ਕੋਈ ਵਾਧੂ ਮਾਨ ਭੱਤਾ ਜਾਂ ਟੀਏ ਡੀਏ ਨਹੀਂ ਦਿੱਤਾ ਜਾਵੇਗਾ, ਯਾਨੀ ਕਿ ਉੱਥੇ ਤਾਂ ਜਿੰਨਾ ਖਰਚਾ ਪਹੁੰਚਣ ਦਾ ਤੇ ਹੋਰ ਹੋਏਗਾ ਉਹ ਸਾਰਾ ਤੁਹਾਡਾ ਆਪਣਾ ਹੋਏਗਾ। ਜੇਕਰ ਕਿਸੇ ਕਾਰਨ ਟ੍ਰੇਨਿੰਗ ਸਥਾਨ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ ਤਾਂ ਵੱਖ-ਵੱਖ ਵਿਸ਼ਿਆਂ ਦੇ ਨਵਨਿਯੁਕਤ ਅਧਿਆਪਕਾਂ ਦੇ WhatsApp ਗਰੁੱਪ ਵਿੱਚ ਸੂਚਿਤ ਕੀਤਾ ਜਾਏਗਾ। ਤਾਂ ਜੇ ਵੀ ਕੋਈ ਤੁਹਾਡੇ ਟ੍ਰੇਨਿੰਗ ਸਥਾਨ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਤਾਂ ਤੁਹਾਨੂੰ WhatsApp ਗਰੁੱਪ 'ਚ ਹੀ ਦੱਸਿਆ ਜਾਏਗਾ, ਮਤਲਬ ਆਫੀਸ਼ੀਅਲ ਸਾਈਟ ਤੇ ਨਹੀਂ ਆਏਗਾ। ਤੇ ਨਾਲ ਹੀ 8th ਪੁਆਇੰਟ ਦੇ ਵਿੱਚ ਸੰਬੰਧਿਤ ਨਵਨਿਯੁਕਤ ਅਧਿਆਪਕ ਆਪਣਾ ਨਿਯੁਕਤੀ ਪੱਤਰ ਅਤੇ ਆਇਡੈਂਟੀਟੀ ਪ੍ਰੂਫ ਨਾਲ ਲੈ ਕੇ ਆਉਣਗੇ। ਤਾਂ ਨਿਯੁਕਤੀ ਪੱਤਰ ਯਾਨੀ ਕਿ ਆਫਰ ਲੈਟਰ ਜਿਹੜੇ ਤੁਹਾਨੂੰ ਮਿਲੇ ਸੀ, ਤੇ ਨਾਲ ਇੱਕ ਆਈਡੀ ਪ੍ਰੂਫ ਜਿਹੜਾ ਹੈ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ, ਪੈਨ ਕਾਰਡ, ਕੋਈ ਵੀ ਇੱਕ ਆਈਡੀ ਪ੍ਰੂਫ ਜਿਹੜਾ ਤੁਸੀਂ ਉਹ ਨਾਲ ਲੈ ਕੇ ਜਾਣਾ ਹੈ। ਤੇ ਨਾਲ ਹੀ 9th ਪੁਆਇੰਟ ਤੇ ਦਿੱਤਾ ਹੈ ਸੰਬੰਧਿਤ ਡਾਈਟ ਪ੍ਰਿੰਸੀਪਲ ਤੇ ਸਕੂਲ ਪ੍ਰਿੰਸੀਪਲ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਆਪਸੀ ਤਾਲਮੇਲ ਨਾਲ ਟ੍ਰੇਨਿੰਗ ਸਥਾਨ ਤੇ ਆਉਣ ਵਾਲੇ ਅਧਿਆਪਕਾਂ ਦੇ ਬੈਠਣ, ਸਾਫ਼ ਸਫਾਈ, ਦੋ ਸਮੇਂ ਦੀ ਚਾਹ, ਸਟੇਸ਼ਨਰੀ, ਹੋਰ ਫੁਟਕਲ ਖਰਚੇ ਅਤੇ ਵੱਖ-ਵੱਖ ਕਿਰਿਆਵਾਂ ਕਰਵਾਉਣ ਲਈ ਮਟੀਰੀਅਲ ਆਦਿ ਦੀ ਖਰੀਦ ਦਾ ਲੋੜੀਂਦਾ ਪ੍ਰਬੰਧ ਕਰਨਾ ਯਕੀਨੀ ਬਣਾਉਣਗੇ। ਤੇ ਨਾਲ ਹੀ 10ਵਾਂ ਪੁਆਇੰਟ ਹੈ ਜੀ ਟ੍ਰੇਨਿੰਗ ਤੇ ਆਉਣ ਵਾਲਾ ਖਰਚ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਦੀਕਸ਼ਾ ਤਹਿਤ ਪ੍ਰਾਪਤ ਫੰਡਾਂ ਵਿੱਚੋਂ ਕੀਤਾ ਜਾਵੇਗਾ। ਤੇ ਨਾਲ ਹੀ 11th ਪੁਆਇੰਟ ਹੈ ਸਮੂਹ ਨਵ ਨਿਯੁਕਤ ਅਧਿਆਪਕ ਟ੍ਰੇਨਿੰਗ ਸੰਬੰਧੀ ਕਿਸੇ ਤਰ੍ਹਾਂ ਦੀ ਜਾਣਕਾਰੀ ਲਈ ਨਾਲ 29 ਜ਼ਿਲ੍ਹਾ ਵਾਰ ਸੂਚੀ ਵਿੱਚ ਦਰਜ ਨੰਬਰਾਂ ਤੇ ਸੰਪਰਕ ਕਰ ਸਕਦੇ ਹਨ। ਤਾਂ ਮੈਂ ਤੁਹਾਨੂੰ ਸਾਰਾ ਸ਼ਡਿਊਲ ਦਿਖਾਉਂਦੀ ਹਾਂ, ਜਿਹਦੇ ਵਿੱਚ ਤੁਹਾਨੂੰ ਜਿਹੜਾ ਨਾਲ ਇੱਥੇ ਜਿਨ੍ਹਾਂ ਨੂੰ ਤੁਸੀਂ ਕੰਟੈਕਟ ਕਰਕੇ ਕੋਈ ਅਗਰ ਤੁਹਾਨੂੰ ਜਾਣਕਾਰੀ ਲੈਣੀ ਹੈ ਤਾਂ ਉਹ ਵੀ ਲੈ ਸਕਦੇ ਹੋ ਜੀ। ਇਹ ਰਿਹਾ ਸ਼ਡਿਊਲ। ਸਭ ਤੋਂ ਪਹਿਲਾਂ ਵਿਸ਼ਾ ਹੈਗਾ ਜੀ ਗਣਿਤ ਦਾ, ਤੇ ਜਿਹਦੇ ਵਿੱਚ ਜਿਨ੍ਹਾਂ ਜ਼ਿਲ੍ਹਿਆਂ ਦੇ ਅਧਿਆਪਕਾਂ ਵੱਲੋਂ ਟ੍ਰੇਨਿੰਗ ਸ਼ਮੂਲੀਅਤ ਕੀਤੀ ਜਾਵੇਗੀ। ਤਾਂ ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿੱਚ ਦੇਖੋ ਟ੍ਰੇਨਿੰਗ ਲੈਣ ਵਾਲੇ ਅਧਿਆਪਕਾਂ ਦੀ ਗਿਣਤੀ ਯਾਨੀ ਕਿ 50, ਯਾਨੀ ਕਿ ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿੱਚ ਸਿਲੈਕਟਡ ਕੈਂਡੀਡੇਟਸ ਕਿੰਨੇ ਨੇ ਜੀ? 50 ਕੈਂਡੀਡੇਟਸ ਇਸ ਜ਼ਿਲ੍ਹਿਆਂ ਦੇ ਵਿੱਚੋਂ ਸਿਲੈਕਟ ਹੋ ਚੁੱਕੇ ਨੇ। ਇਸ ਜ਼ਿਲ੍ਹੇ ਵਿੱਚ ਟ੍ਰੇਨਿੰਗ ਦਿੱਤੀ ਜਾਵੇਗੀ ਡਾਈਟ ਵੇਰਕਾ ਅੰਮ੍ਰਿਤਸਰ, ਤੇ ਇਹਨਾਂ ਨੂੰ ਡਾਈਟ ਵੇਰਕਾ ਅੰਮ੍ਰਿਤਸਰ ਦੇ ਵਿੱਚ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾਏਗੀ। ਧਿਆਨ ਨਾਲ ਆਪਣਾ ਜਿਹੜਾ ਜ਼ਿਲ੍ਹਾ ਤੇ ਇੱਥੇ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਣੀ ਆ ਉਹ ਦੇਖ ਲੈਣਾ। ਸੈਕਿੰਡ ਆ ਗਿਆ ਜੀ ਬਰਨਾਲਾ, 25 ਕੈਂਡੀਡੇਟਸ ਬਰਨਾਲਾ ਦੇ ਵਿੱਚੋਂ ਸਿਲੈਕਟ ਹੋਏ ਨੇ ਤੇ ਡਾਈਟ ਸੰਗਰੂਰ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਤੀਸਰਾ ਹੋ ਗਿਆ ਜੀ ਬਠਿੰਡਾ ਦੇ ਵਿੱਚ 99 ਕੈਂਡੀਡੇਟਸ ਜਿਹੜੇ ਆ ਉਹ ਸਿਲੈਕਟ ਹੋਏ ਆ ਗਣਿਤ ਦੇ ਵਿੱਚੋਂ। ਡਾਈਟ ਦਿਓਨ ਬਠਿੰਡਾ ਦੇ ਵਿੱਚ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾਏਗੀ। ਫਤਿਹਗੜ੍ਹ ਸਾਹਿਬ, SAS ਨਗਰ, ਰੂਪਨਗਰ, ਚੰਡੀਗੜ੍ਹ, SBS ਨਗਰ ਅਤੇ ਹੋਰ ਰਾਜ UT। ਤਾਂ ਇਹਨਾਂ ਸਾਰੇ ਸਟੇਟਸ ਦੇ ਵਿੱਚੋਂ ਤਾਂ ਇੰਨੇ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ 44 ਕੈਂਡੀਡੇਟਸ ਜਿਹੜੇ ਆ ਉਹ ਸਿਲੈਕਟ ਹੋਏ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਤੇ ਡਾਈਟ ਰੂਪਨਗਰ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। 5ਵੇਂ ਨੰਬਰ ਤੇ ਆ ਗਿਆ ਜੀ ਫਾਜ਼ਿਲਕਾ, ਜਿਸ ਚੋਂ 139 ਕੈਂਡੀਡੇਟਸ ਜਿਹੜੇ ਆ ਟ੍ਰੇਨਿੰਗ ਲਈ ਅਧਿਆਪਕਾਂ ਦੀ ਗਿਣਤੀ ਜਿਹੜੀ ਹੈ ਸਿਲੈਕਟ ਹੋਈ ਹੈ। ਸਭ ਤੋਂ ਜ਼ਿਆਦਾ ਫਾਜ਼ਿਲਕਾ ਦੇ ਵਿੱਚ ਆਈ ਥਿੰਕ ਟੋਪ ਤੇ ਹੈ ਫਾਜ਼ਿਲਕਾ ਜੀ। ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਾਜ਼ਿਲਕਾ ਦੇ ਵਿੱਚ ਜਿਹੜੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਤੋਂ ਬਾਅਦ ਆਪਣੇ ਪਾਸ ਆ ਗਿਆ ਜੀ ਫਰੀਦਕੋਟ ਤੇ ਫਿਰੋਜ਼ਪੁਰ। ਇਹਨਾਂ ਦੋਨਾਂ ਡਿਸਟ੍ਰਿਕਟ ਦੇ ਵਿੱਚੋਂ 62 ਜਿਹੜੇ ਕੈਂਡੀਡੇਟਸ ਆ ਉਹ ਸਿਲੈਕਟ ਹੋਏ ਤੇ ਡਾਈਟ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਨਾਲ ਹੀ ਗੁਰਦਾਸਪੁਰ, ਪਠਾਨਕੋਟ, ਇਹਨਾਂ ਦੋਨਾਂ ਦੇ ਵਿੱਚੋਂ 53 ਕੈਂਡੀਡੇਟਸ ਜਿਹੜੇ ਸਿਲੈਕਟ ਹੋਏ ਤੇ ਡਾਈਟ ਗੁਰਦਾਸਪੁਰ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਇਸੇ ਤਰ੍ਹਾਂ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ 50 ਕੈਂਡੀਡੇਟਸ ਜਿਹੜੇ ਇੱਥੇ ਟ੍ਰੇਨਿੰਗ ਦਿੱਤੀ ਜਾਏਗੀ। ਲੁਧਿਆਣਾ, ਮੋਗਾ ਦੇ ਵਿੱਚ 61 ਜਿਹੜੇ ਆ ਉਹ ਕੈਂਡੀਡੇਟ ਸਿਲੈਕਟ ਹੋਏ ਤੇ ਡਾਈਟ ਜਗਰਾਉਂ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਏਗੀ ਟ੍ਰੇਨਿੰਗ। ਮਾਨਸਾ, ਮੁਕਤਸਰ
ਮਾਨਸਾ ਦੇ ਵਿੱਚ 54, ਡਾਇਟ ਮਾਨਸਾ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 49 ਕੈਂਡੀਡੇਟ ਸਿਲੈਕਟ ਹੋਏ ਹੈ, ਡਾਇਟ ਮੁਕਤਸਰ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਮਿਲੇਗੀ। ਪਟਿਆਲਾ ਜਿਹੜਾ ਹੈ ਉਹ 'ਚੋਂ 47 ਕੈਂਡੀਡੇਟ ਸਿਲੈਕਟ ਹੋਏ ਤੇ ਡਾਇਟ ਪਟਿਆਲਾ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਮਿਲੇਗੀ। ਤੇ ਸੰਗਰੂਰ ਦੇ ਵਿੱਚ ਜਿਹੜੇ 68 ਕੈਂਡੀਡੇਟ ਸਿਲੈਕਟ ਹੋਏ ਤੇ ਡਾਇਟ ਸੰਗਰੂਰ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਮਿਲੇਗੀ ਜੀ। ਇਸ ਤੋਂ ਬਾਅਦ ਆਪਣੇ ਪਾਸ ਹੈਗਾ ਹਿੰਦੀ ਦਾ ਵਿਸ਼ਾ। ਹਿੰਦੀ ਦੇ ਵਿਸ਼ੇ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਜ਼ਿਲ੍ਹੇ ਵਾਈਜ਼ ਇੱਥੇ ਦਿੱਤਾ ਹੋਇਆ ਤੇ ਟ੍ਰੇਨਿੰਗ ਲੈਣ ਵਾਲਿਆਂ ਦੀ ਇੱਥੇ ਜ਼ਿਲ੍ਹੇ ਵਾਈਜ਼ ਉਹਨਾਂ ਦੀ ਗਿਣਤੀ ਵੀ ਦਿੱਤੀ ਹੋਈ ਹੈ ਤੇ ਕਿਹੜੇ ਜ਼ਿਲ੍ਹੇ ਦੇ ਡਾਈਟ ਦੇ ਵਿੱਚ ਉਹਨਾਂ ਦਾ ਜਾਂ ਕਿਹੜੇ ਸਕੂਲ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਲੱਗੇਗੀ ਉਹ ਵੀ ਇੱਥੇ ਮੈਂਸ਼ਨ ਹੈਗੀ ਹੈ। ਹਿੰਦੀ ਦੀ ਗੱਲ ਕਰ ਲਈਏ ਤਾਂ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਤੇ ਲੁਧਿਆਣਾ, SBS ਨਗਰ ਤੇ ਰੂਪਨਗਰ ਇਹਨਾਂ ਸਾਰਿਆਂ ਨੂੰ ਮਿਲਾ ਕੇ ਇੱਥੇ 44 ਕੈਂਡੀਡੇਟਸ ਜਿਹੜੇ ਇੱਥੇ ਇਹਨਾਂ ਨੂੰ ਟ੍ਰੇਨਿੰਗ ਲਈ ਸਿਲੈਕਟ ਕੀਤਾ ਗਿਆ। ਤੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਇਹਨਾਂ ਦੇ ਵਿੱਚੋਂ 46 ਕੈਂਡੀਡੇਟਸ ਜਿਹੜੇ ਇੱਥੇ ਸਿਲੈਕਟ ਹੋਏ ਆ। ਉਸ ਤੋਂ ਬਾਅਦ ਪੰਜਾਬੀ ਦੀ ਗੱਲ ਕਰ ਲਈਏ ਤਾਂ ਪੰਜਾਬੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਵਾਈਜ਼ ਸਾਰੀ ਜਿਹੜੀ ਦਿੱਤੀ ਹੋਈ ਹੈ ਤੇ ਨਾਲ ਹੀ ਕੈਂਡੀਡੇਟਸ ਦੀ ਨੰਬਰਿੰਗ ਦਿੱਤੀ ਹੋਈ ਹੈ। ਸਭ ਤੋਂ ਜ਼ਿਆਦਾ ਦੀ ਗੱਲ ਕਰੀਏ ਤਾਂ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਇਹਨਾਂ ਨੂੰ ਟ੍ਰੇਨਿੰਗ ਮਿਲੇਗੀ। ਇਸੇ ਤਰ੍ਹਾਂ ਵਿਗਿਆਨ ਵਿਸ਼ੇ ਦੀ ਗੱਲ ਕਰ ਲਈਏ ਤਾਂ ਉਹਦੇ ਵੀ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਅਧਿਆਪਕਾਂ ਦੀ ਟ੍ਰੇਨਿੰਗ ਵਿੱਚ ਸ਼ਮੂਲੀਅਤ ਕੀਤੀ ਜਾਵੇਗੀ ਨਾਲ ਉਹਨਾਂ ਦੀ ਗਿਣਤੀ ਦਿੱਤੀ ਹੋਈ ਹੈ ਤੇ ਨਾਲ ਹੀ ਜਿਸ ਏਰੀਆ ਦੇ ਵਿੱਚ ਜਿਹੜੀ ਡਾਈਟ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਲੱਗੇਗੀ ਉਹ ਵੀ ਇੱਥੇ ਮੈਂਸ਼ਨ ਹੈ। ਸਭ ਤੋਂ ਜ਼ਿਆਦਾ ਦੀ ਆਪਾਂ ਇੱਥੇ ਗੱਲ ਕਰ ਲਈਏ ਤਾਂ ਫਾਜ਼ਿਲਕਾ ਫਿਰ ਇੱਥੇ ਟੌਪ ਤੇ ਹੈਗਾ ਜੀ। 174 ਕੈਂਡੀਡੇਟਸ ਜਿਹੜੇ ਵਿਗਿਆਨ ਵਿਸ਼ੇ ਦੇ ਵਿੱਚ ਉਹਦੇ ਵਿੱਚੋਂ ਸਿਲੈਕਟ ਹੋਏ ਆ। ਤਾਂ ਆਈ ਥਿੰਕ ਫਾਜ਼ਿਲਕਾ ਦੇ ਵਿੱਚੋਂ ਤਾਂ ਮੋਸਟਲੀ ਕੈਂਡੀਡੇਟਸ ਜਿਹੜੇ ਸਿਲੈਕਟ ਹੋ ਚੁੱਕੇ ਆ ਤੇ ਅਗਰ ਫਾਜ਼ਿਲਕਾ ਦੇ ਏਰੀਆ ਦੇ ਵਿੱਚ ਹੀ ਅਗਰ ਜੋਬ ਮਿਲਦੀ ਹੈ ਤਾਂ ਦੂਸਰੇ ਹੋਰ ਕੈਂਡੀਡੇਟਸ ਨੂੰ ਫਾਜ਼ਿਲਕਾ ਡਿਸਟ੍ਰਿਕਟ ਜਿਹੜਾ ਮਿਲਣ ਦੀ ਉਮੀਦ ਘੱਟ ਹੈ ਜੀ, ਕਿਉਂਕਿ ਵਿਗਿਆਨ ਵਿਸ਼ੇ 'ਚ 174 ਤੇ ਆਪਣਾ ਗਣਿਤ ਵਿਸ਼ਾ ਜਿਹੜਾ ਮੈਥ ਉਹਦੇ ਵਿੱਚੋਂ 139 ਜਿਹੜੇ ਹੈਗੇ ਆ ਉਹ ਕੈਂਡੀਡੇਟਸ ਉੱਥੇ ਆਲਰੇਡੀ ਸਿਲੈਕਟ ਹੋ ਚੁੱਕੇ ਆ। ਹਾਂਜੀ, ਇਸ ਤੋਂ ਬਾਅਦ ਆਪਾਂ ਅੰਗਰੇਜ਼ੀ ਤੇ ਸਮਾਜਿਕ ਵਿਗਿਆਨ ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਵੀ ਸਾਰਾ ਦੇਖੋ ਇੱਥੇ ਸ਼ਡਿਊਲ ਦਿੱਤਾ ਹੋਇਆ। ਤੁਸੀਂ ਅਕੋਰਡਿੰਗ ਟੂ ਆਪਣੇ ਸਬਜੈਕਟ ਔਰ ਏਰੀਆ ਤੁਸੀਂ ਜਾ ਕੇ ਇਹਦੇ ਵਿੱਚ ਚੈੱਕ ਕਰ ਸਕਦੇ ਹੋ। ਤਾਂ ਇੱਥੇ ਵੀ ਅਗਰ ਆਪਾਂ ਸਭ ਤੋਂ ਜ਼ਿਆਦਾ ਵਾਲੀ ਦੀ ਗੱਲ ਕਰੀਏ ਤਾਂ ਫਿਰ ਤੋਂ ਫਾਜ਼ਿਲਕਾ ਜੀ ਇੱਥੋਂ ਟੌਪ ਤੇ ਹੈ। ਤਾਂ ਫਾਜ਼ਿਲਕਾ ਦੇ ਵਿੱਚ ਤਾਂ ਆਈ ਥਿੰਕ ਆਲਰੇਡੀ ਕੈਂਡੀਡੇਟਸ ਬਹੁਤ ਸਿਲੈਕਟ ਹੋ ਚੁੱਕੇ ਆ। ਤਾਂ ਟ੍ਰੇਨਿੰਗ ਲੈਣ ਵਾਲੇ ਅਧਿਆਪਕਾਂ ਦੀ ਗਿਣਤੀ ਹੈਗੀ ਜਿੱਥੇ 135 ਤੇ ਇਹਨਾਂ ਦੀ ਟ੍ਰੇਨਿੰਗ ਲੱਗੇਗੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਾਜ਼ਿਲਕਾ, ਜਲਾਲਾਬਾਦ, ਅਬੋਹਰ ਦੇ ਵਿੱਚ। ਤੇ ਇਸ ਤੋਂ ਬਾਅਦ ਹੈਗਾ ਜੀ ਨੇਮ ਆਫ ਡਿਸਟ੍ਰਿਕਟ ਤੇ ਕੰਟੈਕਟ ਨੰਬਰ। ਇਹ ਕੰਟੈਕਟ ਨੰਬਰ ਦਿੱਤੇ ਆ ਅਕੋਰਡਿੰਗ ਟੂ ਡਿਸਟ੍ਰਿਕਟ। ਅਗਰ ਕਿਸੇ ਨੂੰ ਵੀ ਟ੍ਰੇਨਿੰਗ ਦੇ ਰਿਲੇਟਡ ਕੋਈ ਪ੍ਰੋਬਲਮ ਹੈ ਜਾਂ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇਹਨਾਂ ਕੰਟੈਕਟ ਨੰਬਰ ਤੇ ਕੰਟੈਕਟ ਕਰਕੇ ਆਪਣੀ ਜਿਹੜੀ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਉਹ ਤੁਸੀਂ ਲੈ ਸਕਦੇ ਹੋ। ਬਾਕੀ ਅਗਰ ਕੋਈ ਚੇਂਜ ਆਉਂਦਾ ਹੈਗਾ ਕੋਈ ਵੀ ਟ੍ਰੇਨਿੰਗ ਵਾਲਾ ਜਿਹੜਾ ਸਥਾਨ ਹੈ ਉਹ ਚੇਂਜ ਹੁੰਦਾ ਜਾਂ ਕੋਈ ਹੋਰ ਚੇਂਜਸ ਆਉਂਦੀਆਂ ਤਾਂ ਤੁਹਾਨੂੰ WhatsApp ਗਰੁੱਪ ਦੇ ਵਿੱਚ ਦੱਸਿਆ ਜਾਏਗਾ। ਤੇ ਇਹ ਸੀਗੀ ਜੀ ਇਨਫੋਰਮੇਸ਼ਨ ਤੇ ਜਿਹਦੇ ਵਿੱਚ ਆਪਾਂ ਦੇਖਿਆ ਫਾਜ਼ਿਲਕਾ ਜਿਹੜਾ ਹੈਗਾ ਕਾਫੀ ਟੌਪ ਤੇ ਹੈ, ਜਿਹਦੇ ਵਿੱਚੋਂ ਸਾਰੇ ਹੀ ਕੈਂਡੀਡੇਟ ਸਭ ਤੋਂ ਵੱਧ ਕੈਂਡੀਡੇਟਸ ਜਿਹੜੇ ਸਿਲੈਕਟ ਹੋ ਚੁੱਕੇ ਟ੍ਰੇਨਿੰਗ ਦੇ ਲਈ। ਤੇ ਆਈ ਥਿੰਕ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚੋਂ ਚਾਂਸਸ ਘੱਟ ਹੈਗੇ। ਲਿਸਟ ਹਲੇ ਆਏਗੀ, ਜਿਵੇਂ ਆਏਗੀ ਤੁਹਾਨੂੰ ਚੈਨਲ ਤੇ ਅਪਡੇਟ ਕੀਤਾ ਜਾਏਗਾ। ਤੇ ਇਹ ਸੀਗੀ ਜੀ ਇਨਫੋਰਮੇਸ਼ਨ ਜਿਹੜੀ ਕਿ ਜਿਹੜੇ ਨਵ ਨਿਯੁਕਤ ਅਧਿਆਪਕ ਹੈ ਉਹਨਾਂ ਦੀ ਟ੍ਰੇਨਿੰਗ ਸੰਬੰਧੀ 4 ਦਿਨਾਂ ਦੀ ਇਹ ਟ੍ਰੇਨਿੰਗ ਲੱਗੇਗੀ। ਫਿਜ਼ੀਕਲ ਟ੍ਰੇਨਿੰਗ ਉੱਥੇ ਪਹੁੰਚ ਕੇ ਤੁਹਾਨੂੰ ਟ੍ਰੇਨਿੰਗ ਲੈਣੀ ਹੈ। 19, 20, 22 ਤੇ 23 ਮਾਰਚ ਦੀ ਸਵੇਰੇ 9 ਵਜੇ ਤੋਂ 4 ਵਜੇ ਤੱਕ ਦੀ ਇਹ ਟ੍ਰੇਨਿੰਗ ਹੋਏਗੀ। ਉੱਥੇ ਜਾਣ ਤੋਂ ਪਹਿਲਾਂ ਜਿਹੜਾ ਤੁਸੀਂ ਆਪਣਾ ਆਫਰ ਲੈਟਰ ਤੇ ID ਪ੍ਰੂਫ ਉਹ ਜ਼ਰੂਰ ਨਾਲ ਲੈ ਕੇ ਜਾਣਾ। WhatsApp ਗਰੁੱਪ ਦੇ ਵਿੱਚ ਜੁੜੇ ਰਹੋ ਤੇ ਨਾਲ ਹੀ ਆਪਣਾ ਸਾਰਾ ਸ਼ਡਿਊਲ ਜਿਹੜਾ ਤੁਸੀਂ ਧਿਆਨ ਨਾਲ ਦੇਖ ਲੈਣਾ ਵੀ ਕਿੱਥੇ ਤੁਹਾਡੀ ਟ੍ਰੇਨਿੰਗ ਲੱਗੇਗੀ ਤੇ ਨਾਲ ਹੀ ਕੰਟੈਕਟ ਨੰਬਰ ਦਿੱਤੇ ਹੋਏ ਨੇ ਉਹਨਾਂ ਨੂੰ ਧਿਆਨ ਨਾਲ ਨੋਟ ਕਰ ਲਿਓ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉੱਥੇ ਕੰਟੈਕਟ ਕਰ ਸਕਦੇ ਹੋ। ਤੇ ਇਹ ਸੀਗੀ ਜੀ ਇਨਫੋਰਮੇਸ਼ਨ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੈਂਕ ਯੂ।